ਸਤਿ ਸ਼੍ਰੀ ਅਕਾਲ ਜੀ, ਮੈਂ ਖੁਸ਼ੀ 'ਤੇ ਲੈ ਕੇ ਹਾਜ਼ਰ ਹਾਂ ਖਰੀਆਂ ਖਰੀਆਂ। ਦੋਸਤੋ, ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਕਿ ਕੁਛ ਦਿਨ ਪਹਿਲਾਂ ਹੀ ਮੁੱਖ ਮੰਤਰੀ ਦਾ ਨਵਾਂ ਗਾਣਾ ਰਿਲੀਜ਼ ਹੋਇਆ ਸੀ ਡੈਵਲ, ਜਿਸਨੂੰ ਕਿ ਲੋਕਾਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਇਸ ਗਾਣੇ ਨੂੰ ਰਿਲੀਜ਼ ਹੁੰਦਿਆਂ ਹੀ ਇੰਡਸਟਰੀ ਦੇ ਵਿੱਚ ਤਹਿਲਕਾ ਮਚਾ ਦਿੱਤਾ, ਪਰ ਉੱਥੇ ਕੁਛ ਲੋਕਾਂ ਦਾ ਕਹਿਣਾ ਹੈ ਕਿ ਇਸ ਗਾਣੇ ਦੇ ਦੁਆਰਾ ਸੋਨੀ ਮਾਨ ਅਤੇ ਮੁੱਖ ਮੰਤਰੀ ਨੇ ਸਿੱਧੂ ਮੂਸੇਵਾਲੇ ਨੂੰ ਰਿਪਲਾਈ ਦਿੱਤਾ, ਸਿੱਧੂ ਮੂਸੇਵਾਲੇ ਦੀ ਇਨਸਲਟ ਕੀਤੀ ਹੈ, ਜਿਸ ਕਰਕੇ ਸਿੱਧੂ ਮੂਸੇਵਾਲੇ ਦੇ ਫੈਨਸ ਕਾਫੀ ਭੜਕ ਗਏ ਨੇ ਅਤੇ ਉਹਨਾਂ ਦੇ ਵਿੱਚ ਗੁੱਸਾ ਆਮ ਦੇਖਣ ਨੂੰ ਮਿਲ ਰਿਹਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੰਨੀ ਹੈ ਅਤੇ ਨਾਲ ਬੈਠਾ ਸੱਤਾ ਬਾਈ ਮੇਰਾ, ਅਤੇ ਇੱਕ ਗਾਣਾ ਸੁਣ ਰਿਹਾ ਜੀ ਮੈਂ ਡੈਵਿਲ ਸੋਨੀ ਮਾਨ ਦਾ ਅਤੇ ਮੁੱਖ ਮੰਤਰੀ ਦਾ। ਕਹਿੰਦੇ ਬਾਈ ਅਤੇ ਸਿੱਧੂ ਬਾਈ ਤੇ ਰਿਪਲਾਈ ਪਾਇਆ ਉਹਨਾਂ ਨੇ, ਯਾਰ ਇਹ ਚੰਗੇ ਕੰਮ ਹੈ ਪਹਿਲੇ ਦੱਸੋ। ਕਹਿੰਦਾ ਪਜਾਮਿਆਂ ਦੇ ਨਾਲੇ ਤੁਹਾਨੂੰ ਬੰਨਣੇ ਨਹੀਂ ਆਉਂਦੇ, ਡੱਬ ਵਿੱਚ ਰੱਖੀ ਦਾ ਗਲੋਕ ਵੜ ਕੇ, ਅਤੇ ਦੇਖਿਆ ਹੈਗਾ ਗਲੋਕ ਇੱਦਾਂ, ਦੱਸੋ ਤੁਸੀਂ ਮੈਨੂੰ ਪਹਿਲੇ ਤੁਸੀਂ ਕੀ ਗੱਲ, ਪਜਾਮੇ ਪਜੂਮੇ ਤੁਸੀਂ ਬੜੀ ਜਾਂਦੇ। ਭਾਈ ਗਾਣਾ ਸੁਣਾਈ, ਰਿਪਲਾਈ ਪਾਇਆ ਤੁਹਾਡਾ, ਦੇਖਿਓ ਯਾਰ। ਉਹ ਜਦੋਂ ਮੂਸੇ ਵਾਲਾ ਸੁਣੂ ਕੁੜੇ ਡਰ ਜਾਵੇਗੀ, ਜਦੋਂ ਟੈਵਲਾਂ ਨੂੰ ਦੇਖੂ ਫਿਰ ਮਰ ਜਾਵੇਗੀ, ਉਹ ਤੇਰੇ ਜਿਹੀ ਲਈ ਕੋ ਝਲਕ ਬਥੇਰੀ ਫਿਰ ਭਿੱਜੀ ਮੁਰਗੀ ਦੇ ਵਾਂਗੂ ਸੜ ਜਾਵੇਗੀ, ਉਹ ਟੈਵਲਾਂ ਨੂੰ ਦੇਖੀ ਕੁੜੇ ਮਰ ਜਾਵੇਗੀ, ਜਦੋਂ ਮੂਸੇ ਵਾਲਾ ਸੁਣੂ ਫਿਰ ਡਰ ਜਾਵੇਗੀ। ਕਾਤੋਂ ਨਾਲੇ ਤੇ ਪਜਾਮਿਆਂ ਦੀ ਗੱਲ ਕਰਦਾ, ਕਦੇ ਮੂਸੇ ਵਾਲਾ ਸੁਣੀ ਜਿਹੜਾ ਨਹੀਂ ਉਹ ਹਰਦਾ, ਨਾਲੇ ਤੇ ਪਜਾਮਿਆਂ ਦੀ ਗੱਲ ਕਰਦਾ, ਕਦੇ ਮੂਸੇ ਵਾਲਾ ਸੁਣੀ ਜਿਹੜਾ ਨਹੀਂ ਉਹ ਹਰਦਾ। ਮੈਂ ਵੀ ਡੱਬ 'ਚ ਫਸਾ ਗਿਆ ਗਲੋਕ ਰੱਖਿਆ, ਨਾਲ ਏਕੇ ਸਣ ਤਾਲੀਆਂ ਦੇ ਸ਼ੌਂਕ ਰੱਖਿਆ, ਤੇਰੇ ਜਿਹਾ ਲੌਂਡਾ ਨਿੱਤ ਚੱਕ ਲੈਂਦੇ ਹਾਂ, ਨਾਲ ਜੱਦੀ ਜਾਏ ਦਾਦ ਵਾਂਗੂ ਰੱਖ ਲੈਂਦੇ ਹਾਂ। ਹੁਣ ਸੁਣ ਰਿਪਲਾਈ ਸਾਡਾ ਡਰ ਜਾਵੇਗੀ, ਡੈਵਲਾਂ ਨੂੰ ਦੇਖ ਕੁੜੇ ਮਰ ਜਾਵੇਗੀ, ਜਦੋਂ ਮੂਸੇ ਵਾਲਾ ਸੁਣੂ ਫਿਰ ਡਰ ਜਾਵੇਗੀ, ਡੈਵਲਾਂ ਨੂੰ ਦੇਖ ਕੁੜੇ ਮਰ ਜਾਵੇਗੀ, ਜਦੋਂ ਮੂਸੇ ਵਾਲਾ ਸੁਣੂ ਫਿਰ ਡਰ ਜਾਵੇਗੀ। ਟਾਰਗੇਟ ਉੱਤੇ ਸਾਨੂੰ ਰੱਖੀ ਫਿਰਦੀ, ਉਹ ਵੀ ਅੱਖਾਂ ਵਿੱਚ ਰੜਕਦੀ ਬੜੇ ਚਿਰ ਦੀ, ਉਹ ਗੱਲਬਾਤ ਤੇਰੇ ਵਿੱਚ ਲੱਗਦੀ ਨਹੀਂ, ਉਤੋਂ ਕਹਿੰਦੀ ਮੈਂ ਵੀ ਵਾਰ ਹੀ ਕੀ ਉੱਤੇ ਜਰਦੀ, ਉਹ ਸੁਪਨੇ ਵੀ ਉਦੋਂ ਤੈਨੂੰ ਭੇੜੇ ਆਉਣੇ ਆ, ਜਦੋਂ ਕੰਨੀ ਅਤੇ ਸੱਤਾ ਦੇਖ ਡਰ ਜਾਵੇਗੀ, ਉਹ ਟੈਵਲਾਂ ਨੂੰ ਦੇਖ ਕੁੜੇ ਮਰ ਜਾਵੇਗੀ, ਜਦੋਂ ਮੂਸੇ ਵਾਲਾ ਸੁਣੂ ਫਿਰ ਡਰ ਜਾਵੇਗੀ, ਡੈਵਲਾਂ ਨੂੰ ਦੇਖ ਕੁੜੇ ਮਰ ਜਾਵੇਗੀ, ਜਦੋਂ ਮੂਸੇ ਵਾਲਾ ਸੁਣੂ ਫਿਰ ਡਰ ਜਾਵੇਗੀ। ਉਹ ਸਿਰ ਪਾੜਨੇ ਨੂੰ ਪੁੱਤ ਦਮ ਚਾਹੀਦਾ, ਹਿੱਕ ਉੱਤੇ ਪਾਈਆ ਕਦਾ ਚੰਮ ਚਾਹੀਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ, ਦੱਸਿਓ ਕਿੱਦਾਂ ਲੱਗਿਆ ਵੀ ਸਾਡਾ ਵੀ ਰਿਪਲਾਈ? ਰਿਪਲਾਈ ਪਾਇਆ ਜੀ, ਮੂਸੇ ਵਾਲੇ ਦੇ ਫੈਨ ਆ, ਹਿੱਕ ਠੋਕ ਕੇ ਕਹਿੰਦੇ ਆ, ਤੇ ਰਿਪਲਾਈ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ? ਸੋਨੀ ਮਾਨ ਤੇ ਮੁੱਖ ਮੰਤਰੀ ਦਾ ਇਸਦੇ ਉੱਪਰ ਕਦੋਂ ਤੇ ਕੀ ਰਿਪਲਾਈ ਆਉਂਦਾ ਹੈ? ਫੋਰ ਨਿਊ ਅਪਡੇਟਸ ਪਲੀਜ਼ ਸਬਸਕ੍ਰਾਈਬ A1 ਨਿਊਜ਼ ਐਂਡ ਕਲਿੱਕ ਦ ਬੈਲ ਆਈਕਨ।